ਉਹ ਪਤੰਦਰਾ ਅਜੇ ਤਾਂ 12 ਵਜੇ ਆ ਆ ਗੱਲ ਸਾਡੇ ਨਾਲ 3 ਵਜੇ ਕਰੀ ਤੇ ਇੱਕ ਗੱਲ ਹੋਰ ਸੁਣ ਲਾ ਆ ਬਹੁਤਾ ਚੌੜਾ ਹੋ ਕੇ ਤੁਰਨ ਦੀ ਲੋੜ ਨਹੀਂ ਆ 3 ਵਜੇ ਆਪਣਾ ਕਬੂਤਰ ਛੱਪੜ ਚੋਂ ਧਿਆਨ ਨਾ ਫੜੀ ਸਮਝਿਆ ਜੇ ਕਬੂਤਰਬਾਜ਼ੀ ਵਿੱਚ ਨਾਮ ਬਣਾਉਣਾ ਬਾਈ ਜੀ ਤਾਂ ਸਾਨੂੰ ਕਬੂਤਰਾਂ ਨੂੰ ਪੜਨਾ ਪੈਣਾ ਆ ਧੁੱਪ ਵਿੱਚ ਇਹ ਉੱਡਣਗੇ ਤੇ ਸਾਨੂੰ ਇਹਨਾਂ ਥੱਲੇ ਖੜਨਾ ਪੈਣਾ ਆ ਏਸੀ ਅੰਦਰ ਬੈਠ ਕੇ ਬਾਜ਼ੀਆਂ ਨਹੀਂ ਜਿੱਤ ਹੋਣੀਆਂ ਨਾਮ ਬਣਾਉਣ ਲਈ ਬਾਈ ਜੀ ਸਾਨੂੰ ਇਹਨਾਂ ਨਾਲ ਧੁੱਪਾਂ ਵਿੱਚ ਸੜਨਾ ਪੈਣਾ ਆ ਕਿ 7-8 ਸਾਲਾਂ ਦੇ ਸੀ ਬੀਬਾ ਜਦੋਂ ਦੇ ਅਸੀਂ ਕਬੂਤਰ ਰੱਖੇ ਆ ਕਿ ਜੇਠ ਹਾੜ੍ਹ ਦੀਆਂ ਧੁੱਪਾਂ ਸੇਕੀਆਂ ਤਾਂ ਹੀ ਰੰਗ ਸਾਡੇ ਹੋਏ ਪੱਕੇ ਆ ਦਿਲੋਂ ਪੂਰੇ ਜਜ਼ਬਾਤੀਆਂ ਬਸ ਕਬੂਤਰ ਬਾਜ਼ੀਆਂ ਦੇ ਵਿੱਚ ਅੜਦੇ ਆ ਆ ਕਬੂਤਰ ਬਾਜ਼ ਦੇਖ ਕੇ ਛੱਡ ਨਾ ਜਾਈ ਕਮਲੀਏ ਪਿਆਰ ਅਸੀਂ ਤੈਨੂੰ ਦਿਲੋਂ ਕਰਦੇ ਆ ਕਿ ਉਸਤਾਦ ਦਾ ਸਿਰ ਤੇ ਹੱਥ ਆ ਦੱਸੀ ਜ਼ਰੂਰ ਜੇ ਦਿਲ ਵਿੱਚ ਕੋਈ ਸ਼ੱਕ ਆ ਤਾਪਮਾਨ 46 ਤੋਂ ਪਲੱਸ ਹੋਇਆ ਹੁਣ ਦੇਖੀ ਪੈਂਦੀ ਕਿੱਦਾਂ ਧੱਕ ਆ ਕਿ ਅੱਤ ਚੁੱਕੀ ਸੀ ਕਈਆਂ ਨੇ ਨਾ ਉਂਗਲਾ ਉੱਤੇ ਗਣਾ ਦੂੰਗਾ ਆ ਯਾਰ ਤਰੇ ਦਾ ਵਕਤ ਆ ਗਿਆ ਹੁਣ ਮਿੱਠੀਏ ਵਕਤ ਪਵਾ ਦੂੰਗਾ ਕਿ ਉਸਤਾਦ ਕਦੇ ਚੇਲਿਆਂ ਦੀ ਪੈਠ ਨਹੀਂ ਲਵਾਊਗਾ ਇਕਦਮ ਨਹੀਂ ਹੌਲੀ ਹੌਲੀ ਗੇਮ ਸਾਰੀ ਸਮਝਾਊਗਾ ਕਈ ਚੇਲਿਆਂ ਦੀ ਸੋਚ ਹੁੰਦੀ ਖੋਰੇ ਉਸਤਾਦ ਮਾਂ ਦਿਓ ਪੇਟੋ ਉਸਤਾਦ ਬਣ ਕੇ ਆਏ ਹੁੰਦੇ ਆ ਚੇਲਿਆਂ ਨੂੰ ਕੀ ਪਤਾ ਉਸਤਾਦਾਂ ਨੇ ਕਿਹੜੇ ਕਿਹੜੇ ਦੁੱਖ ਹੰਡਾਏ ਹੁੰਦੇ ਆ ਕਿ ਸਬਰ ਤੇ ਸਦਕ ਜ਼ਰੂਰੀ ਆ ਮਿੱਤਰੋ ਨੀਵੇਂ ਹੋ ਕੇ ਚੱਲਣਾ ਪੈਂਦਾ ਆ ਉਸਤਾਦਾਂ ਬਿਨਾਂ ਗੱਤ ਨਹੀਂ ਉਸਤਾਦਾਂ ਸਿਰ ਤੇ ਚੇਲਾ ਰੋਟੀ ਦੇਰਾ ਪੈਂਦਾ ਆ ਉਸਤਾਦਾਂ ਸਿਰ ਕਿ ਪਹਿਲੇ ਨੰਬਰ ਤੇ ਬੇਬੇ ਬਾਪੂ ਦੂਜੇ ਨੰਬਰ ਤੇ ਪੂਜਾ ਰੱਬ ਨੂੰ ਤੀਜੇ ਨੰਬਰ ਤੇ ਮੇਰੇ ਕਬੂਤਰ ਬੱਲੀਏ ਚੌਥੇ ਨੰਬਰ ਤੇ ਰੱਖਾਂ ਦੁਨੀਆ ਦੇ ਜੱਬ ਨੂੰ ਕਿ ਚੌਥੇ ਨੰਬਰ ਤੇ ਰੱਖਾਂ ਦੁਨੀਆ ਦੇ ਜੱਬ ਨੂੰ ਕਿ ਉਸਤਾਦਾਂ ਨਾਲ ਚਲਾਕੀਆਂ ਕੁਝ ਪੱਲੇ ਨਹੀਂ ਪਾਉਂਦੀਆਂ ਚੇਲਿਆਂ ਦੀਆਂ ਗੇਮਾਂ ਉਸਤਾਦਾਂ ਨੂੰ ਥੱਲੇ ਨਹੀਂ ਲਾਉਂਦੀਆਂ ਉਸਤਾਦਾਂ ਨਾਲ ਸਿੱਧੇ ਚੱਲੋਗੇ ਤਾਂ ਲੰਬੀ ਰੇਸ ਦੀਆਂ ਘੋੜਿਆਂ 'ਚ ਨਾਮ ਆਊਗਾ ਕਿ ਨਸਲ ਉਸਤਾਦ ਉੱਡ ਉੱਡ ਮਰਦੀ ਆ ਬੇ ਨਸਲੇ ਦਾ ਕੰਮ ਹੁੰਦਾ ਚਵਾਰੇ ਗਾਉਣ ਦਾ ਜ਼ਮੀਰਾਂ ਵਾਲੇ ਬੈਠੇ ਤੇ ਆਪ ਦੱਸਦੇ ਤੇ ਕੰਮ ਦੱਲਿਆਂ ਦਾ ਹੁੰਦਾ ਦੂਰੇ ਓਹਲੇ ਲਾਉਣ ਦਾ ਲੱਗੀ ਸਮਝ ਕਿ ਕਾਲੀਆਂ ਨੁਕਾਂ ਖੱਟੀਆਂ ਅੱਖਾਂ ਪੈਰਾਂ ਉੱਤੇ ਡੱਕੇ ਨੇ ਵਿੱਚ ਬਾਜ਼ੀਆਂ ਪਾਉਂਦੇ ਵਿਥਾਂ ਜੋ ਯਾਰਾਂ ਚੀਨੇ ਰੱਖੇ ਨੇ ਖਾ ਕੇ ਚੋਗ ਹਰਾਮ ਨਹੀਂ ਕਰਦੇ ਵਫਾਦਾਰ ਵੀ ਬਾਹਲੇ ਨੇ ਜਿੱਥੇ ਛੱਡਤੇ ਉੱਥੇ ਜਿੱਤਦੇ ਕਿ ਮੇਰੇ ਕਿ ਕੁੜੀ ਸ਼ੌਂਕ ਪੂਰਦੀ ਆ ਕਿਸੇ ਦੀ ਪਰਵਾਹ ਨਹੀਂ ਕਰਦੀ ਕਈ ਮਾੜਾ ਚੰਗਾ ਕਹਿ ਦਿੰਦੇ ਪਰ ਕੁੜੀ ਹਿਰਖ ਨਹੀਂ ਕਰਦੀ ਨਲਕੀ ਪਾਣੀ ਦੀ ਤੁੰਨ ਤੁੰਨ ਕੇ ਲਾਉਂਦੀ ਆ ਕੁੜੀ ਦੀ ਗੱਲ ਹੀ ਵੱਖਰੀ ਆ ਆ ਜਿਹਦੀ ਮੈਂ ਗੱਲ ਕਰਦਾ ਕੋਈ ਹੋਰ ਨਹੀਂ ਉਹ ਰੌਣਕ ਖੱਤਰੀ ਆ ਧੁੱਪਾਂ ਵਿੱਚ ਸਾਰਾ ਦਿਨ ਚੰਮ ਸਾੜਦੇ ਕਿ ਮੁੰਡੇ ਧੱਕੇ ਨਾਲ ਛੋਲੇ ਤੇ ਬਦਾਮ ਚਾਰਦੇ ਕੋਈ ਹਾਰ ਨੂੰ ਵੀ ਸਿਰ ਮੱਥੇ ਤੇ ਸਹਾਰਦੇ ਕਿ ਕਬੂਤਰ ਬਾਜ਼ਾਂ ਨੂੰ ਚੋਰ ਨੇਰੀ ਤੇ ਤੂਫਾਨ ਮਾਰਦੇ ਕਿ ਪੁੱਤਾਂ ਵਾਂਗੂ ਪਾਲੇ ਨੂੰ ਜਦੋਂ ਚੱਕ ਕੇ ਬਹਿਰੀ ਲੈ ਜਾਂਦੀ ਫਿਰ ਚਿੱਤ ਨਹੀਂ ਕਰਦਾ ਰੋਟੀ ਨੂੰ ਬੜੀ ਧੂਹ ਕਾਲ ਜੇ ਪੈ ਜਾਂਦੀ ਵਿੱਚ ਖੁੜੇ ਦੇ ਬੜੇ ਬਿਮਾਰੀ ਮਰਨ ਹੋ ਜਾਂਦਾ ਬੰਦੇ ਦਾ ਥਾਂ ਥਾਂ ਬੰਦਾ ਖੂਨ ਘੁਮਾ ਕੇ ਹੱਲ ਲੱਭਦਾ ਬਈ ਇਸ ਪੰਗੇ ਦਾ ਕਿ ਵਿੱਚ ਕਬੂਤਰ ਬਾਜ਼ੀ ਦੇ ਬਹੁਤੇ ਧੱਕੇ ਲੱਗਦੇ ਆ ਚੋਰ ਬਿਮਾਰੀ ਬਹਿਰੀ ਮਿੱਤਰਾ ਖੁੱਡੇ ਖਾਲੀ ਕਰਕੇ ਛੱਡਦੇ ਆ ਕਈ ਬੰਦੇ ਕੀ ਕਰਦੇ ਆ ਕਬੂਤਰ ਬਾਜ਼ੀ ਤੇ ਗਏ ਹੋਏ ਆਪਣਾ ਬੈਠਾ ਕਬੂਤਰ ਜਾਣ ਬੁੱਝ ਕੇ ਵਿੱਚ ਪਵਾ ਲੈਂਦੇ ਆ ਤੇ ਸ਼ਾਮ ਨੂੰ 20-30 ਹਜ਼ਾਰ ਰੁਪਇਆ ਬਣਦਾ ਹਿੱਸਾ ਵੀ ਲੈ ਜਾਂਦੇ ਆ ਤੇ ਇੱਕ ਵਾਰ ਉਹੀ ਬੰਦੇ ਆਪਣੇ ਨਾਲ ਦਿਲ ਤੋਂ ਸੋਚ ਕੇ ਦੇਖਣ ਤੇ ਆਪਣੇ ਆਪ ਤੋਂ ਨਾ ਇੱਕ ਵਾਰੀ ਨਫ਼ਰਤ ਤਾਂ ਜ਼ਰੂਰ ਹੋਊਗੀ ਕਿ ਅਸੀਂ ਹਾਰਿਆ ਕਬੂਤਰ ਅੱਜ ਜੇਤੂ ਕਰਾਰ ਕਰਵਾ ਕੇ ਲੈ ਕੇ ਚੱਲੇ ਆ ਸੋ ਸਾਨੂੰ ਇਹ ਖੁਦ ਨੂੰ ਚਾਹੀਦਾ ਕਿ ਜੇ ਸਾਡਾ ਕਬੂਤਰ ਬੈਠ ਗਿਆ ਤੇ ਅਸੀਂ ਕਾਪੀ ਵਾਲੇ ਨੂੰ ਆਪ ਆਵਾਜ਼ ਮਾਰ ਕੇ ਨਾਮ ਬਣਾਉਣ ਲਈ ਮਿੱਤਰਾ ਬਹੁਤੇ ਧੱਕੇ ਖਾਣੇ ਪੈਂਦੇ ਆ ਘੰਟੇ ਦੀਆਂ ਬਿੱਥਾਂ ਪਾ ਜਾਂਦੇ ਜੋ ਘੰਟਾ ਕਰਕੇ ਛਤਰੀ ਤੇ ਬਹਿੰਦੇ ਆ ਕਿ ਮਿਹਨਤ ਨਾਲ ਕਬੂਤਰਬਾਜ਼ੀ ਹਰ ਵਾਰੀ ਲੱਗਦੇ ਟੁੱਕੇ ਨੀ ਉਹ ਜੋ ਵੀ ਆ ਅੱਜ ਉਸਤਾਦ ਦੇ ਸਿਰ ਤੇ ਅਸੀਂ ਲੋਕਾਂ ਸਿਰ ਤੇ ਬੁੱਕੇ ਨੀ ਕਿ ਸਿੰਨ ਸਿੰਨ ਛੱਡੀ ਦੇ ਆ ਵਿੱਚ ਬਾਜ਼ੀਆਂ ਦੇ ਸਨ ਕੰਧਾਂ ਨਾਲ ਸਾਡੇ ਆਲੇ ਮਾਰਦੇ ਨੀ ਟੱਕਰਾਂ ਕਰ ਲੈਣੀ ਸਾਂਝੀ ਵੀਰੇ ਚੰਗੀ ਗੱਲ ਆ ਪਰ ਇਕੱਲੇ ਬਾਜ਼ੀ ਜਿੱਤੀ ਦਾ ਸਵਾਦ ਹੁੰਦਾ ਵੱਖਰਾ।